ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ ਤੇ ਇੱਕ ਨਵੀਂ ਵੀਡੀਓ ਤੇ ਤੁਹਾਡੇ ਸਾਰਿਆਂ ਦਾ ਸਵਾਗਤ ਆ। ਅਸੀਂ ਆਏ ਸੀ ਅੰਮ੍ਰਿਤਸਰ ਮੱਥਾ ਟੇਕਣ ਤੇ ਹੁਣ ਆਪਾਂ ਚੱਲੇ ਆ ਗੋਬਿੰਦ ਫੋਰਟ ਹੈ ਨਾ, ਗੋਬਿੰਦ ਫੋਰਟ ਇੱਥੇ ਹੀ ਆ ਵੀਰੇ। ਨਜ਼ਰ ਕੱਲ ਪੈ ਗਈ ਸੀਗੀ ਤੇ ਆਪਾਂ ਕਿਹਾ ਵਿਜ਼ਿਟ ਕਰ ਲਈਏ। ਚੱਲਦੇ ਆ ਫਿਰ, ਦਿੰਨੇ ਆ ਬਾਈਕਾਂ ਲਾਤੀਆਂ ਪਾਰਕਿੰਗ ਤੇ। ਆ ਦੇਖੋ ਹੁਣੇ किला खरीद लिया वीरे 597 रुपये वीरे, 597 का किला खरीद लिया। देख लो। हाँ भी किला खरीद के किवें लग्या? बहुत वधिया लग्या। हुण आपां किले 'च एंटर होण लगे आ ते फिर तुहानूं आके दस्सांगे भी किदां दा वा किला। जींदा ही नहीं कुछ। दो तरह की टिकटां वीरे, एक 199 एक 499, 500 रुपए दी आ। दो तरह की टिकटां वा, उहदे विच वाहवा कुछ शो आ। जिहड़ी एक टिकट उहदे विच गड्डी दा भी आउण जाण आ, सारी गड्डी ते लैके जाणगे। 499 की टिकट विच पिक एंड ड्रॉप सर्विस, अंग्रेज़ां दी लाद। डी शो महाराजा रणजीत सिंह जी मस्ट सी। ओके सर, देख लेने आ। ਵੀਰੇ ਸਾਰਾ ਫੋਰਟ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ। ਸਭ ਤੋਂ ਐਂਡ ਚੀਜ਼ ਕੀ ਲੱਗੀ ਬਈ? मूवी एंडिंग 70 ਵੀਰੇ, 70 ਮੂਵੀ। ਤੇ ਇੱਕ ਵੀਰੇ ਗੱਡੀਆਂ ਵਾਲੀ ਮੂਵੀ ਸੀ। ਓ ਹੋ ਯਾਰ ਕਿਆ ਕਹਿਣਾ, ਮੈਂ ਕਹਿੰਦਾ ਦੁੱਖ ਤੋੜ। ਠੀਕ ਹੈ ਵੀਰੇ, ਮਿਲਦੇ ਹਾਂ ਅਗਲੀ ਵੀਡੀਓ ਤੇ। ਅਗਲੀ ਵੀਡੀਓ ਦੇਖ ਕੇ ਕਦੋਂ ਬਣਾਉਂਦੇ ਆ। ਓਕੇ ਬਾਏ, ਲਿਵ ਯੂ ਲਾਈਫ, ਲਿਵ ਯੂ ਡ੍ਰੀਮ। ਮਿਲਦੇ ਅਗਲੀ ਵੀਡੀਓ ਤੇ। ਹੈਪੀ ਨਿਊ ਈਅਰ, ਲਵ ਯੂ ਆਲ।